पंजाब दे विच अमृतसर दी होई घटना तो बाद लगातार कई तरह दीआं गल्लां सामने निकल के आ रही ने कि पंजाब दे हालात खराब होंदे नज़र आ रहे ने। इस नूं लैके कांग्रसी लीडर ने बी शर्मा टिंकू किवें देखदे हो कि शर्मा जी जिहड़े तुसीं देखी है घटना एक हिंदू नेता दी दिन दिहाड़े गोलियां मार के कतल कर बड़ी दुखदाई घटना उहदे नाल नाल तुहाडे राही लोगों भी संदेश देना चाहना भी आपसदारी भाईबंदी रिश्तेदारी असं बना रखी है सबर की भी मैं गल कर देनी चाहना। जदों किसी घर का परिवार का हैड वीक होवे कमजोर होवे खुले आम आप की गल कह ना सकता होवे तां हशर आही हुंदे ने जो पंजाब दे हो रहे ने। पंजाब दे सीएम भगवंत मान जी नूं चाहीदा या आपदा रजैन दे देण, मैं तां इही कहूँगा। सो उहनूं दिल्ली तों ही सरकार चलाण देण ते नहीं तां जिहड़े हालात बिगड़दे जांदे ने इह होर बिगड़नगे। पर शर्मा जी किवें दस्सदे 20 ਦੇ ਕਰੀਬ ਦੱਸਿਆ ਦਾ ਗਨਮੈਨ ਸੀ SHO ਸੀ DSP ਨਾਲ ਸੀ ਹੋਰ ਵੀ ਵੱਡੇ ਗਨਮੈਨ ਸੀ ਪਰ ਜਿਹੜੇ ਇੰਨੇ ਵੱਡੇ ਆਗੂ ਦੇ ਨਾਲ ਇੰਨੀ ਸਿਕਿਉਰਟੀ ਹੋਈ ਫਿਰ ਵੀ ਦਿਨ ਦਿਹਾੜੇ ਕਤਲ ਹੋ ਜੇ ਕਿਵੇਂ ਦੇਖਦੇ ਆਮ ਬੰਦਾ ਸੇਫ ਕਿਵੇਂ ਲੱਗਦਾ ਤੁਹਾਨੂੰ? ਜਿਹੜੇ ਇਹ ਜੇ ਨਲਾਇਕ ਅਫਸਰ ਹੈ ਉਹਨਾਂ ਦੀਆਂ ਵਰਦੀਆਂ ਤਾਰ ਕੇ ਘਰ ਨੂੰ ਤੋੜ ਦੇਣਾ ਚਾਹੀਦਾ ਹੈ। ਨਲਾਇਕ ਤਾਂ ਫਿਰ CM ਹੋਇਆ ਜਿਹਨੇ ਕੰਮ ਲੈਣਾ, ਮੈਂ ਪਹਿਲਾਂ ਕਹਿ ਕੇ ਹਟਿਆ ਤੁਹਾਨੂੰ ਜੋ ਹੈੱਡ ਹੈ ਇਹ ਹੈੱਡ ਨੇ ਕੰਮ ਲੈਣੇ ਹੁੰਦੇ ਨੇ, ਹੈੱਡ ਨੇ ਕੰਮ ਕਰਾਉਣੇ ਹੁੰਦੇ ਨੇ, ਉਹਨੇ ਦੇਖਣਾ ਵੀ ਕਿਸ ਹਿਸਾਬ ਨਾਲ ਮੈਂ ਕੰਮ ਕਰਾਉਣਾ। ਕਈ ਲੋਕਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਜਿਹੜਾ ਸੁਧੀਰ ਸੂਰੀ ਸੀ ਜਦੋਂ ਉਹਨਾਂ ਨੇ ਭੜਕਾਊ ਬਿਆਨਬਾਜ਼ੀ ਕੀਤੀ ਹੈ ਸਿੱਖਾਂ ਦੇ ਖਿਲਾਫ਼ ਜਾਂ ਫਿਰ ਹੁਣ ਅੰਮ੍ਰਿਤਪਾਲ ਦੀ ਬਾਰੇ ਵੀ ਗੱਲਾਂ ਸਾਹਮਣੇ ਆ ਰਹੀਆਂ ਨੇ ਕਿ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਆਪਣੀ ਜਿਹੜੀ ਲਗਾਮ ਲਗਾਉਣੀ ਚਾਹੀਦੀ ਹੈ ਆਪਣੇ ਬਿਆਨਾਂ ਦੇ ਉੱਤੇ ਜਿਹਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਨਾ ਹੋਵੇ। ਕਿਵੇਂ ਦੇਖਦੇ ਹੋ ਕਿ ਸਰਕਾਰ ਕਾਬੂ ਕਰ ਪਾ ਰਹੀ ਹੈ ਦੋਨੇ ਪਾਸੇ, ਭਾਵੇਂ ਹਿੰਦੂ ਭਾਈਚਾਰਾ ਭਾਵੇਂ ਦੂਜੇ ਪਾਸੇ ਸਿੱਖ ਨੇ? ਮੈਂ ਤੁਹਾਨੂੰ ਪਹਿਲਾਂ ਕਹਿ ਕੇ ਹਟਿਆ ਇਹ ਵੀ ਸਾਡੇ ਆਪਸੀ ਭਾਈਚਾਰਾ ਹਿੰਦੂ ਸਿੱਖ ਮੁਸਲਿਮ ਈਸਾਈ ਅਸੀਂ ਸਾਰੇ ਇਕੱਠੇ ਰਹਿੰਦੇ ਹਾਂ। ਇਹ ਕਿਸੇ ਦਾ ਨਫ਼ਰਤ ਦਾ ਬੀਜ ਬੋਇਆ ਜਾਂਦਾ ਪਹਿਲਾਂ ਤਾਂ ਆਪਾਂ ਦੇਖਦੇ ਹਾਂ ਸਰਕਾਰਾਂ ਕਿਤੇ ਹਿੰਦੂਆਂ ਨੂੰ ਸਰਦਾਰਾਂ ਨਾਲ ਲੜਾ ਰਹੀ ਆ, ਕਿਤੇ ਹਿੰਦੂਆਂ ਨੂੰ ਮਹੰਡਮਸ ਨਾਲ ਲੜਾ ਰਹੀ ਆ। ਅੱਜ ਤੱਕ ਤਾਂ ਕਦੇ ਹੋਇਆ ਨਹੀਂ। ਇਹ ਸਰਕਾਰਾਂ ਦਾ ਆਗੂਆਂ ਦਾ ਨੁਕਸ ਹੈ। ਸੋ ਆਗੂਆਂ ਨੂੰ ਚਾਹੀਦਾ ਵੀ ਲੋਕਾਂ ਨੂੰ ਆਪਸ ਵਿੱਚ ਪਿਆਰ ਵੰਡਣ, ਨਾ ਕਿ ਨਫ਼ਰਤ ਵੰਡਣ। ਤੁਸੀਂ ਹਲਕੇ ਖੜ੍ਹ ਤੋਂ ਚੋਣ ਲੜੇ ਹੋ, ਇਹ ਇੱਥੇ ਵੀ ਦੱਸਿਆ ਜਾ ਰਿਹਾ ਕਿ ਪਿੰਡ ਕਸੌਲੀ ਦੇ ਵਿੱਚ ਠੇਕੇ ਦੇ ਉੱਤੇ ਕਰਿੰਦੇ ਉੱਤੇ ਗੋਲੀ ਚੱਲੀ ਹੈ। ਕਿਵੇਂ ਦੇਖਦੇ ਹੋ ਤੁਹਾਡੇ ਹਲਕੇ ਦੇ ਕਿਵੇਂ ਦੇ ਹਾਲਾਤ ਨੇ? ਫਿਰ ਹਾਲਾਤ ਬੜੇ ਮਾੜੇ ਨੇ। ਦੀਵਾਲੀ ਤੋਂ ਪਹਿਲਾਂ ਵੀ ਇੱਕ ਟੱਪਰੀਆਂ ਕੋਲ ਗੱਡੀ ਠੇਕੇਦਾਰਾਂ ਦੀ, ਕਰਾਲੀ ਦੇ ਠੇਕੇਦਾਰਾਂ ਦੀ ਘੇਰੀ, ਕੈਸ਼ 'ਤੇ ਸੀ ਉਹ। ਉਦੋਂ ਬਾਅਦ ਗੱਡੀ ਜਦੋਂ ਦੁਕਾਨ 'ਤੇ ਚਲੇ ਗਈ ਉਹਦੇ ਮਗਰ ਉਹ ਗਣਾਸੀਆਂ ਕਿਰਪਾਨਾਂ ਲੈ ਕੇ ਚਲੇ ਗਏ, ਉੱਥੇ ਲੜਾਈ ਹੋਈ, ਗੱਡੀ ਦੇ ਸ਼ੀਸ਼ੇ ਭੰਨੇ ਪਏ ਨੇ। ਇਹੀ ਜੀ ਵਧੀਆ CM ਸਾਹਿਬ ਦੀ ਸਰਕਾਰ ਹੈ ਵੀ ਉਹਦੇ 'ਚ ਤਾਂ ਕਰਪਟ ਨਹੀਂ ਲਿਖੀ ਹੋਈ ਅਜੇ ਤੱਕ, ਇਹ ਆਪ ਦੀ ਸਰਕਾਰ ਹੈ ਨਾ ਜੀ। ਮੈਂ ਤਾਂ ਆਪਦੇ ਸਾਰੇ ਲੀਡਰਾਂ ਨੂੰ ਕਹਿਣਾ ਚਾਹੁੰਦਾ ਵੀ ਜੇ ਅੱਜ ਕਿਸੇ ਦੇ ਹੋਰ ਦੇ ਹੁੰਦਾ ਕੱਲ੍ਹ ਨੂੰ ਤੁਹਾਡੇ ਵੀ ਹੋਣਾ। ਇਹ ਜਦੋਂ ਤੁਸੀਂ ਚੁੱਪ ਕਰੋਗੇ, ਆਪਦੀ ਸਹੀ ਗੱਲ ਨੂੰ ਰੱਖੋਗੇ ਨਹੀਂ, ਜੋ ਸਹੀ ਤੁਹਾਡੀ ਬਣਦੀ ਡਿਊਟੀ ਬਣਦੀ ਹੈ ਉਹ ਨਿਭਾਉਣ 'ਚ ਕਤਾਹੀ ਕਰੋਗੇ। ਮੈਂ ਸਭ ਨਾਲੋਂ ਪਹਿਲਾਂ ਇਹੀ ਤਾਂ ਹੀ ਕਹਿ ਕੇ ਹਟਿਆ, ਜੋ ਹੈੱਡ ਹੁੰਦਾ ਉਹਨੇ ਦੇਖਣਾ ਹੁੰਦਾ, ਕਤਾਹੀ ਕਰੋਗੇ। ਅੱਜ ਇਹ ਮਾੜਾ ਮੇਰੇ ਤੋਂ, ਮੈਂ ਇਹਨੂੰ ਦੱਬ ਲੂੰਗਾ, ਕੱਲ੍ਹ ਨੂੰ ਇਹ ਮੈਨੂੰ ਦੱਬਣ ਬਹਿ ਜੂਗਾ, ਲੜਾਈ ਵੱਧ ਜੂਗੀ, ਮਾਹੌਲ ਖਰਾਬ ਹੋ ਜੂਗਾ। ਇਹੀ ਕੁਛ ਹੁੰਦਾ ਜਿਹੜੀਆਂ ਲੁੱਟਾਂ ਖੋਹਾਂ ਜਾਂ ਫਿਰ ਇੱਦਾਂ ਦੀ ਘਟਨਾਵਾਂ ਹੋ ਰਹੀਆਂ ਨੇ, ਗੈਂਗਵਰਦੀਆਂ ਹੋ ਰਹੀਆਂ ਨੇ, ਗੋਲੀਆਂ ਚੱਲ ਰਹੀਆਂ ਨੇ, ਕਿਵੇਂ ਦੇਖਦੇ ਹੋ ਕਿ ਸਰਕਾਰ ਕਹਿ ਰਹੀ ਕਿ ਅਸੀਂ ਨਸ਼ਾ ਖਤਮ ਕਰਤਾ, ਨਸ਼ੇ ਨੂੰ ਲੈ ਕੇ ਹੋ ਰਹੀਆਂ ਨੇ ਜਾਂ ਫਿਰ ਗੈਂਗਵਰ ਵੱਧਦਾ ਜਾ ਰਿਹਾ ਇਸ ਸਰਕਾਰ ਦੇ ਵਿੱਚ, ਕਿਵੇਂ ਲੱਗਦਾ? ਨਸ਼ਾ ਕੋਈ ਖਤਮ ਨਹੀਂ ਹੋਇਆ, ਰੋਜ਼ ਨਸ਼ੇ 'ਚ ਫੜੇ ਜਾਂਦੇ ਲੋਕ, ਨਾ ਕੋਈ ਨਸ਼ਾ ਖਤਮ ਹੋਇਆ ਨਾ ਗੈਂਗਵਾਰ ਖਤਮ ਹੋਇਆ। ਇਹ ਚੱਲੇ ਰਿਹਾ, ਤੁਸੀਂ 7-8 ਮਹੀਨੇ ਤੋਂ ਦੇਖ ਰਹੇ ਹਾਂ ਵੀ ਰੋਜ਼ ਕੁਛ ਨਾ ਕੁਛ ਕਤਲ, ਕਿਤੇ ਕਿਤੇ ਕਿਸੇ ਦੀ ਧੀ ਭੈਣ ਦੀ ਇੱਜ਼ਤ ਕਿਸੇ ਦਾ ਕਿਤੇ ਹੋ ਰਿਹਾ। ਇਹ ਬੰਦ ਤਾਂ ਹੀ ਹੋਣਗੇ ਨਾ ਜਦੋਂ ਹੈੱਡ ਜਿਹੜਾ ਹੋਵੇ ਉਹ ਸਖ਼ਤ ਹੋਵੇ, ਸਖ਼ਤ ਫੈਸਲੇ ਲਵੇ। ਸਖ਼ਤ ਫੈਸਲੇ ਸਾਡੇ CM ਸਾਹਿਬ ਮੇਰੇ ਖਿਆਲ ਲੈ ਨਹੀਂ ਸਕਦੇ। ਇਹਨਾਂ ਨੂੰ ਵੀ ਇਹੀ ਜਿਹੀ ਕੋਈ ਗੱਲ ਕਹੀ ਹੋਈ ਆ ਦਿੱਲੀਓਂ ਵੀ ਤੁਸੀਂ ਫੈਸਲਾ ਸਖ਼ਤ ਨਹੀਂ ਲੈਣਾ ਕੇਸਰੀ ਵਾਲੇ ਨੇ। ਸੋ ਇਸ ਕਰਕੇ ਹੋ ਰਹੇ ਹਾਂ ਜੇ ਸਖ਼ਤ ਫੈਸਲਾ ਲੈ ਲਓ, ਇੱਕ ਵਾਰ ਲੈ ਲਓ, ਦੋ ਵਾਰ ਲੈ ਲਓ, ਆਪੇ ਹਟ ਜਾਂਦਾ, ਠੱਲ ਪੈ ਜਾਂਦੀ ਆ। ਤੁਹਾਡੇ ਹਲਕੇ ਦੇ ਕਈ ਕੰਢੀ ਏਰੀਏ ਦੇ ਪਿੰਡਾਂ ਦੇ ਵਿੱਚ ਕੱਲ੍ਹ ਵੱਡੀਆਂ ਮੀਟਿੰਗਾਂ ਹੋਈਆਂ ਨੇ ਕਿ ਅਸੀਂ ਰੋਡ ਜਾਮ ਕਰਨਾ, ਸਰਕਾਰ ਦੇ ਖਿਲਾਫ਼ ਮੋਰਚਾ ਖੋਲ੍ਹਣਾ, ਕਿ ਸਾਡੀਆਂ ਜ਼ਮੀਨਾਂ ਨੂੰ ਮੁਸ਼ਤਰਕਾ ਜ਼ਮੀਨਾਂ ਨੂੰ ਜਿਹੜੀ ਸਰਕਾਰ ਹੈ ਸਾਂਭਲਾ ਦੱਸ ਕੇ ਹੜੱਪਣ ਨੂੰ ਫਿਰ ਰਹੀ ਹੈ, ਪੰਚਾਇਤ ਦੇ ਹਵਾਲੇ ਕਰਨ ਨੂੰ ਫਿਰ ਰਹੀ ਹੈ। ਕਿਵੇਂ ਕਿਵੇਂ ਸਾਥ ਦਿਓਗੇ ਤੁਸੀਂ ਉਹਨਾਂ ਲੋਕਾਂ ਨੂੰ?
देखो जिहड़ियां सरकार ने हाई कोर्ट ने भी कहा असीं भी कहने जिहड़े गरीब लोगों ने आपदे मकान बना ले कुछ उन्होंने छड़ के जे कोई फालतू आ किसी रजवाड़े ने दबी आ लोग तो इतने कोठियां दबी फिरते ने लोग तो इतने मैरिज पैलेस दबी फिरते ने उन्होंने कार्रवाई कर पहला मैं एक दिन देख रहा सी अपने नवे ग्राउंड कौंसल का भरा सरबण ओदी पढ़ रहा सी उन्हें भी दिता यह एक चीज बना ली जिहड़ा आप चले गया वह भी सर्फ यह जहाँ उन्होंने को रखे साफ हो जाता बंदा जे बीजेपी चले गया उसके को भी पाउडर क्रीम रखी हुई वह भी साफ हो जाता जिन्हें लटेरे हैं जा रहे हैं आले दुआले कोई आप चाहे कोई बीजेपी मुंडे सामने सारे की लोगों जाती बारी क्योंकि हालात जोड़े पंजाब हूँ मौजूदा ने की अपील करूँगे लोगों को अपील यही है असं भैन भरा है आपस रल के रहना रल के रहना चाहिए किसी ने उच्चा नीवा नहीं बोलना चाहिए कोई किसी नालों घट नहीं है उच्चा नीवा सारे बोल सकते बिल्कुल बिल्कुल देख सकते हो कि लगातार जिहड़े पंजाब दे विच हालात खराब होने की गल आखी जा रही सी पर इस नूं लैके अपील की है जिहड़े कांग्रसी लीडर ने विशरमा टिंकू ने कि आपसी भाईचारा सांझ बना के रखो दूजे पासे ने दस्सिया कि पंजाब के हालात लगातार खराब होंदे नज़र आ रहे हैं जिस नूं लैके जिहड़ी गैंगवर दी घटना वध रही ने सरकार का फेलियर है तो देखते हैं कि हुण कदों पंजाब सरकार इन्हां गैंगवर दी घटनावां जां लुट्टा खोहां दी घटनावां दे उत्ते काबू कर पाउंदी है थोड़ा कैमरा सुमित दे नाल हरते सिंह।